मालिश करो, मालिश कर दिया, कर दिया। बाबा जी मियां मिट्टू करो ठा प्यावेता। मरना पेगा कि नुस्खा वाकई जिहड़ा ना हाफिज़ यासीन ने बनाया कोई कमाल चीज। तुहानू एक बंदे का कोर्स बना के दिखावांगे। तेल इस्तेमाल करोगे तो पावर बहुत ज्यादा लग जाएगा। औज़ु बिल्लाहि मिनश शैतानिर रजीम, बिस्मिल्लाहिर रहमानिर रहीम। उसका दिल चाहे तो वो कतरों कतरों से समंदर कर दे। वो तो खालिक के कायनात की मर्जी है, चाहे यतीमों को बराबर कर दे। जिस तरह के काफी सारे तेल बना के दिखाए ने, आज जनाब नूं तेल कैसा बना के दिखावांगे कि सिर्फ तीन चीजा का मुरक्कब। तीन चीजा सिर्फ पाइया जा रही है तो तेल की कमाल होएगा कि ये इस तरह करके एक कतरा नफ्तर तो सुटोगे तो अंदर बेपना शक्ति पैदा करेगा, लंबाई और मोटाई और मजबूती पैदा ना करे तो मैं इस चीज का जिम्मेदार। देखो इंशाल्लाह तला तुसी घर भी बनाना चाहो, अपने कोल भी बनाना चाहो तो तुसी इनू बिल्कुल तेलू बना सकते हो। इनू बनाना बिल्कुल आसान है, कोई मुश्किल काम नहीं। बड़े तुहानू बेहतरीन तरीके दे नाल इंशाल्लाह तला दसांगे ताकि तुसी अपने तौर पर भी घर के अंदर इनू बना सको। देखो सब तो पहले देखोगे कोई भी तेल बनता है ना नफ्स वास्ते मरदाना कमजोरी वास्ते, ये इधर देखो वो अंदर है साढ़े का जानवर को पाना बहुत जरूरी है, क्योंकि जी चर्बी होती ना तर गर्म होती है। फिर भी चर्बी के अंदर ताकत और पावर इतनी होती कि जो जानवर बगैर खाने तो बगैर पीने तो तीन साल तक जिंदा रहता है। सोफिया के अरब के लोग इन खाते हैं, ये चर्बी के अंदर कितनी पावर और कितनी ताकत है अल्लाह ताला ने दाखिल की। रेगिस्तान के इलाके के अंदर पाया जाता है तो घा खाता है, घा तो अलावा दुनिया की चीज कोई नहीं खाता, सिर्फ घा खाता जो टिब्बिया के उत्ते मोटा मोटा तिना ना घा नहीं होता। यह जानवर ने सिर्फ घा खाना है भाई जान, घा तो अलावा दुनिया की शायद कोई नहीं खाता। मगर पानी पानी बारिश का पीता है, बारिश का पानी पीता है। अगर बारिश दो साल तक ना हो तो जानवर दो साल तक पानी नहीं देता। मेरे मौला करीम ने कितनी पावर अता की इस जानवर नहीं यकीन आता। मैं यकीन करके जब तुम्हारे सामने हजारा जानवर जिबा करके तेल बना के लाइव तुम वीडियो के अंदर दिखा दिता है, मगर सोच इस चीज है कि यूट्यूब के उत्ते प्राइवेसी रहना हो तो यकीन करके साढ़े सप बिछुआ का तेल मैं कमाल कर देव बना बना के तोड़िया बिल्कुल अखा के सामने लाइव। जो लोग कहते हैं खालस चीज नहीं लभदी, मैं कहना मैंने खालस बंदे नहीं लैन आए लभते। खालस बंदे मेरे को आके गल कर भाई यासीन साहब असी तेल लै लै के दवाइया लै लै के थक चुके, एक बार इंशाल्लाह तआला इस भरा नूं जमा के तो देखो यार जो साडा कुरान फरमा रहा जिन्हें घट तो लिया घट नापिया मिलावट की जिन्हें दो नंबरी की साढ़े चो नहीं तो इंशाल्लाह तआला हाफिज़ यासीन दो नंबरी नहीं करता। एक बार जमाया जरूर करो, हर बंदा माँ का यार नहीं होता यार, कोई ना कोई लाल नहीं होता। अज तुसी मेरा तेल बनता तुसी देख रहे हैं कि मैं तेल किस तरीके दे नाल बनाना, ये इधर देखना जरा जनाब तेल कि बनेगा। सब तो पहले इधर देखो कि यह जानवर की जनाबे की चर्बी मेरे को मौजूद है, नजर आती भी ये ना साढ़े की चर्बी ए ना नर नर साढ़े की चर्बी कटी, ये इधर देखना ये देखो दो तुसी नर जानवर नहीं लेने ने, दो साढ़े की चर्बी ले लैनी है इस तरीके रख देना है, नजर आती भी चर्बी। ਇਹਨੂੰ ਕਹਿੰਦੇ ਨੇ ਯਾਸੀਨ ਖਾਨ ਸਾਡੇ ਕੇ ਤੇਲ ਵਾਲੇ ਹੈ। ਇਹ ਇਧਰ ਦੇਖੋ ਮੈਂ ਇਸ ਨਾਮ ਤੋਂ ਮਸ਼ਹੂਰ ਹਾਂ ਨਾ, ਮੈਨੂੰ ਬੱਚਾ ਬੱਚਾ ਜਾਣਦਾ। ਇਹ ਇਧਰ ਦੇਖੋ ਯਾਸੀਨ ਭਾਈ ਅੱਜ ਤੇਲ ਬਣਾਉਂਦੇ ਜੇ ਤੇਲ ਬਣਦਾ ਦੇਖਣਾ ਜ਼ਰਾ, ਅੱਜ ਤੁਹਾਨੂੰ ਉਹ ਤੇਲ ਬਣਾ ਕੇ ਦਿਖਾਉਣ ਲੱਗਾ ਕਿ ਜਿਹੜਾ ਬਿਲਕੁਲ ਆਸਾਨ ਹੈ ਬਣਾਉਣਾ ਔਰ ਕੋਈ ਉਹਦੇ ਅੰਦਰ ਕੋਈ ਕੈਮੀਕਲ ਕੋਈ ਮਿਲਾਵਟ ਕੋਈ ਦੋ ਨੰਬਰੀ ਕੋਈ ਐਸੀ ਬਗੈਰਤੀ ਨਹੀਂ ਕਿ ਜਿਹਦੀ ਵਜ੍ਹਾ ਤੋਂ ਨੁਕਸਾਨਾਂ ਨੂੰ ਨੁਕਸਾਨ ਹੋਵੇ ਔਰ ਕਿਸੇ ਵੀ ਨੁਕਸਾਨ ਦੀ परेशानी बदे बल्कि घट दिता जाए, इंशाला ऐसा काम नहीं। ये इधर देखो दो जानवर नर नहीं लड़े ने, उन्होंने इस तरीके तेल कड़ने नजर आता पे, अजय यह कतरा कतरा बन के तेल का निकलता पे, यह नजर आ रहा कि नहीं आ रहा। लो जी अपने भरावों ने तेल निकलता हुआ दिखा दिता है, हम अगली गल सुनो। उस तो बाद पान की जड़ है, ये नजर आती भी जिनको कहते पान की जड़ चर्बी के दो चार टुकड़े ले लैने, एक सांडे के अंदर ना दो टुकड़े चर्बी के निकलते हैं, ये दो टुकड़े चर्बी के ना एक जानवर के पिछों नर के अंदर दो टुकड़े चर्बी के निकलेंगे, तो तुम दो जानवर की लैनी है तो चार जानवर चार टुकड़े चर्बी के लिए लेने दो जानवर ने, उस तो बाद पान की जड़ ले लेनी।
ਤੋਂ ਬਾਅਦ ਪਾਰਟੀ ਚੜਦਾ ਕੀ ਕਰਨਾ ਇਹਦਾ ਦੇਖਣਾ ਜ਼ਰਾ ਕਡੋਇਆ ਖਰਾਬ ਦੀ ਜਿਹਨੂੰ ਕਹਿੰਦੇ ਨੇ ਸੁੱਕੇ ਕਡੋਏ ਉਹ ਵੀ ਹੁੰਦੇ ਨੇ ਤੇ ਕੁਛ ਜਿਹੜੇ ਨੇ ਮਿੱਟੀ ਦੇ ਅੰਦਰੋਂ ਜਿਹੜੇ ਸਿੰਦੇ ਕਡੋਏ ਨਿਕਲਦੇ ਨੇ ਇੱਕ ਕਿਲੋ ਸਿੰਦਾ ਕਡੋਏ ਵੀ ਲੱਗਦੇ ਇਹ ਇੱਧਰ ਦੇਖੋ ਹੁਣ ਇਹਨਾਂ ਨੂੰ ਕਰਨਾ ਕੀ ਇਹ ਤਕਰੀਬਨ ਇਹ ਨਜ਼ਰ ਆਉਂਦੇ ਪਏ ਥੱਲੇ ਇਹ ਕਡੋਏ ਇਹਨਾਂ ਨੂੰ ਤੁਸੀਂ ਇੱਕ ਕਿਲੋ ਕਡੋਇਆ ਨੂੰ ਲੈਣਾ ਲੈ ਕੇ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਬਿਲਕੁਲ ਧੁੱਪੇ ਰੱਖ ਦੇਣਾ ਜਾਂ ਛਾਂ ਰੱਖ ਦੇਣਾ ਸੁੱਕ ਜਾਏਗਾ ਪਾਣੀ ਇਹਨਾਂ ਨੂੰ ਪਹਿਲੇ ਪਾਣੀ ਛੱਡਣਗੇ ਪਾਣੀ ਛੱਡਣ ਤੋਂ ਬਾਅਦ ਇਹ ਸੁੱਕ ਜਾਣਗੇ ਬਿਲਕੁਲ ਜਿਸ ਟਾਈਮ ਕਡੋਏ ਰਹਿ ਜਾਣਗੇ ਇਸ ਤਰੀਕੇ ਨਾਲ ਬਿਲਕੁਲ ਆਸਤਾ ਆਸਤਾ ਤੇਲ ਬਣ ਜਾਏਗਾ ਇਹਨਾਂ ਦਾ ਤੇਲ ਜਦੋਂ ਬਣ ਜਾਏਗਾ ਤੇਲ ਕਿਸ ਸ਼ਕਲ ਦੇ ਵਿੱਚ ਆ ਜਾਏਗਾ ਮੈਂ ਜਨਾਬ ਨੂੰ ਉਹ ਵੀ ਦਿਖਾਵਾਂਗਾ ਇਹ ਇੱਧਰ ਦੇਖਣਾ ਤਾਂ ਕਈ ਬੰਦੇ ਵੇਖ ਕੇ ਕਹਿੰਦੇ ਨੇ ਹਾਰ ਸਾਹਿਬ ਨੇ ਉਂਝ ਰੱਖਿਆ ਪਤਾ ਨੀ ਕਡੋਏ ਵਿੱਚ ਹੈ ਨੇ ਕਿ ਨਹੀਂ ਹੈ ਦੇਖੋ ਜ਼ਰਾ ਨਜ਼ਰ ਆ ਰਹੇ ਨੇ ਨਜ਼ਰ ਆ ਰਹੇ ਨੇ ਭਾਜੀ ਕਡੋਏ ਨੇ ਦੇਖੋ ਇਹਨਾਂ ਨੇ ਜਦੋਂ ਕਡੋਇਆ ਨੇ ਇੱਕ ਚਾਨ ਹੋ ਜਾਣਾ ਨਾ ਉਸ ਤੋਂ ਬਾਅਦ ਇਹਨਾਂ ਦੇ ਇੱਧਰ ਦੇਖਣਾ ਇਸ ਤਰੀਕੇ ਦੇ ਨਾਲ ਤੇਲ ਬਣ ਜਾਏਗਾ ਇਹ ਨਜ਼ਰ ਆ ਰਿਹਾ ਜੇ ਇਹ ਇਹਨਾਂ ਕਡੋਇਆ ਦਾ ਤੇਲ ਹੈ ਧੁੱਪ ਦੇ ਨਾਲ ਤੇਲ ਕੱਢਣ ਲੱਗੇ ਤੁਹਾਨੂੰ ਪਤਾ ਕਿੰਨਾ ਟਾਈਮ ਲੱਗਦਾ ਹੈ ਮੈਨੂੰ 10 ਮਹੀਨੇ ਲੱਗ ਗਏ ਜੇ ਇਹਨਾਂ ਤੇਲ ਕੱਢਣ ਲੱਗੇ 10 ਮਹੀਨਿਆਂ ਤੋਂ ਬਾਅਦ 5 ਕਿਲੋ ਕਡੋਇਆ ਦੇ ਵਿੱਚੋਂ ਇਹ ਭਲਾ ਮੈਂ ਤੇਲ ਕੱਢਿਆ ਜੇ ਮਗਰ ਇਹ ਤੇਲ ਭਲਾ ਕੀ ਚੀਜ਼ ਹੈ ਯਕੀਨਨ ਗੱਲ ਜੇ ਦੇਖੋ ਕਸਮਾ ਕੁਰਾਨ ਮੈਰੀ ਦੇ ਚੁੱਕਦਾ ਹਮੇਸ਼ਾ ਸੱਚਾ ਬੰਦਾ ਹੁੰਦਾ ਹੈ ਨਾ ਤੇ ਉਹ ਵੀ ਇਹ ਗੱਲਾਂ ਤੋਂ ਪਤਾ ਲੱਗ ਜਾਂਦਾ ਸੱਚਾ ਕਿ ਝੂਠਾ ਇਹ ਜਿਹੜਾ ਤੇਲ ਹੈਗਾ ਇਹਨਾਂ ਖਾਲੀ ਤੇਲ ਅੱਲਾ ਸੱਦਾ ਜਾਂਦਾ ਜੇ ਜਿਹੜਾ ਬੰਦਾ ਇੱਧਰ ਦੇਖੋ ਇਹ ਇਸ ਤਰੀਕੇ ਨਾਲ ਖਾਲੀ ਕਡੋਏ ਦਾ ਤੇਲ ਖਰਾਬੀ ਦਾ ਤੇਲ ਇਸ ਤਰੀਕੇ ਨਾਲ ਇਹਦੀ ਮਾਲਸ ਲਵੇ ਨਾ ਕਰ ਤੇ ਤਕਰੀਬਨ ਠੀਕ ਇੱਕ ਅੱਧੇ ਮਿੰਟ ਤੋਂ ਪਹਿਲੇ ਇਹਦੀ ਲੰਬਾਈ ਮੋਟਾਈ ਚੜਾਈ ਮਜ਼ਬੂਤੀ ਸ਼ਬਦ ਇੰਨੀ ਕੁ ਲੈਂਦਾ ਕਿ ਤੇਲ ਹੈਗਾ ਕਿਹਨਾਂ ਲੋਕਾਂ ਵਾਸਤੇ ਆ 70-80-90 ਸਾਲ 100 ਸਾਲ ਉਮਰ ਵੀ ਉਹ ਬੰਦਾ ਤੇਲ ਲਾ ਸਕਦਾ ਉਹ ਤੇਲ ਲਵੇ ਤੇ ਬੇਪਨਾ ਸ਼ਕਤੀ ਪੈਦਾ ਕਰੇ ਮਜ਼ਬੂਤੀ ਪੈਦਾ ਕਰੇ ਉਹ ਵੀ ਨਵੀਂ ਦੀ ਸੁਨਤ ਅਦਾ ਕਰ ਸਕਦਾ ਭਾਵੇਂ ਉਹਦੀ ਉਮਰ 80 ਸਾਲ ਕਿਉਂ ਨਹੀਂ ਹੋ ਗਈ ਉਹਨੂੰ 7 ਸਾਲ 8 ਸਾਲ 10 ਸਾਲ ਹੋ ਗਏ ਆਪਣੀ ਬੀਬੀ ਦੇ ਕੋਲ ਨਹੀਂ ਜਾ ਸਕਿਆ ਹਾਮਿਸਰੀ ਨਹੀਂ ਕਰ ਸਕਿਆ ਜਾਂ ਉਹਨਾਂ ਬਜ਼ੁਰਗਾਂ ਨੂੰ ਦਾਵਤ ਦਿਆਂਗਾ ਆਪਣਾ ਬੇਟਾ ਸਮਝ ਕੇ ਇੱਕ ਵਾਰੀ ਮੈਨੂੰ ਜ਼ਰੂਰ ਜਮਾਓ ਇਹ ਮੇਰੇ ਤੇਲ ਦੀ ਪੋਲੇ ਪੋਲੇ ਮਾਲਿਸ਼ ਕਰੋ ਮਾਲਿਸ਼ ਕਰਦਿਆਂ ਬਾਬਾ ਜੀ ਮੀਆਂ ਮਿੱਟੂ ਕਰੋ ਠਾ ਪਿਆਵੇ ਤਾਂ ਮੰਨਣਾ ਪਏਗਾ ਕਿ ਨੁਸਖਾ ਵਾਕਈ ਜਿਹੜਾ ਨਾ ਹਾਫਿਜ਼ ਯਾਸੀ ਨੇ ਬਣਾਇਆ ਕੋਈ ਕਮਾਲ ਚੀਜ਼ ਇਹ ਦੇਖੋ ਅੱਜ ਮੈਂ ਤੁਹਾਨੂੰ ਬਣਾ ਕੇ ਦਿਖਾਉਣਾ ਇਹ ਦੇਖੋ ਇਹਦੇ ਅੰਦਰ ਪਾਣਾ ਕਿੰਨਾ ਕੁ ਇਹ ਇੱਧਰ ਦੇਖੋ ਤੁਹਾਨੂੰ ਇੱਕ ਬੰਦੇ ਦਾ ਕੋਰਸ ਬਣਾ ਕੇ ਦਿਖਾਵਾਂਗੇ ਇਹ ਇੱਧਰ ਦੇਖੋ ਇੰਨਾ ਕੁ ਤੇਲ ਸਿਰਫ ਕਡੋਏ ਦਾ ਲੱਗਣਾ ਨਜ਼ਰ ਆਉਂਦਾ ਪਿਆ ਖਾਲੀ ਇਹਦਾ ਤੇਲ ਤੁਸੀਂ ਇਸਤੇਮਾਲ ਨਹੀਂ ਕਰ ਸਕਦੇ ਖਾਲੀ ਇਹਦਾ ਤੇਲ ਇਸਤੇਮਾਲ ਕਰੋਗੇ ਤੇ ਪਾਵਰ ਬਹੁਤ ਜ਼ਿਆਦਾ ਲੈ ਕੇ ਆਏਗਾ ਨਾ ਦਿਨ ਪਏਗਾ ਨਾ ਰਾਤ ਪਏਗਾ ਸ਼ਬਦ ਬੜੀ ਲੈ ਕੇ ਆਏਗਾ ਮਗਰ ਤੁਸੀਂ ਖਾਲੀ ਇਹਦਾ ਤੇਲ ਇਸਤੇਮਾਲ ਨਹੀਂ ਕਰ ਸਕਦੇ ਔਰ ਇਹਦਾ ਤੇਲ ਦਾ ਨੁਕਸਾਨ ਕੋਈ ਨਹੀਂ ਯਾਰੋ ਉਹਦਾ ਕੋਈ ਕੈਮੀਕਲ ਕਡੋਇਆ ਹੈ ਤਾਂਬਾ ਤਾਂਬੇ ਦੇ ਵਿੱਚੋਂ ਜੋਹਰ ਕੱਢ ਲਿਆ ਤੇਲ ਕੱਢ ਲਿਆ ਉਹ ਚੀਜ਼ ਤਾਂਬੇ ਚੋਂ ਤੇਲ ਕੱਢ ਲੈਂਦਾ ਹੈ ਤੇ ਉਹ ਚੀਜ਼ ਇਹ ਲੋ ਜਨਾਬ ਮੈਂ ਰੱਖ ਦਿੱਤਾ ਇੱਥੇ ਹੁਣ ਕੁਝ ਲੋਕ ਸੋਚਦੇ ਹੋਣਗੇ ਕਿ ਯਾਰ ਇਹ ਜਿਹੜੀ ਪਾਣ ਦੀ ਜੜ ਦਿਖਾਈ ਹੈ ਪਾਣ ਦੀ ਜੜ ਦਾ ਕੀ ਫਾਇਦਾ ਹੈ ਪਾਣ ਦੀ ਜੜ ਕੀ ਕੰਮ ਕਰੇਗੀ ਲੋ ਜਨਾਬ ਨੂੰ ਇਹ ਵੀ ਜ਼ਰੂਰ ਦੱਸਾਂਗੇ ਇਹ ਸਿਰਫ ਇੰਨੀ ਦੀ ਚੀਜ਼ਾਂ ਨੇ ਅੱਜ ਮੇਰੇ ਕੋਲੇ ਇੱਕ ਕਡੋਏ ਇੱਕ ਪਾਣ ਦੀ ਜੜ ਤੇ ਇੱਕ ਮੇਰੇ ਕੋਲੇ ਸਾਨੇ ਦਾ ਤੇਲ ਇਹ ਸਾਨੇ ਦਾ ਤੇਲ ਖਾਲਸ ਇੱਧਰ ਦੇਖੋ ਬਣਦਾ ਪਿਆ ਦੋ ਸਾਨਿਆਂ ਦਾ ਤੇਲ ਜਨਾਬ ਇਹ ਕੱਢ ਕੇ ਇਹ ਇਸ ਤਰੀਕੇ ਦੇ ਨਾਲ ਇੱਧਰ ਦੇਖਣਾ ਜ਼ਰਾ ਨਜ਼ਰ ਆ ਰਿਹਾ ਇਸ ਤਰੀਕੇ ਦੇ ਨਾਲ ਜਨਾਬ ਤੁਸੀਂ ਦੋ ਸਾਨਿਆਂ ਦਾ ਤੇਲ ਇਹਦੇ ਵਿੱਚ ਪਾ ਦੇਣਾ ਮੈਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਸਾਰੇ ਸਾਡੇ ਜ਼ਿਬਾ ਕਰਕੇ ਤੁਹਾਨੂੰ ਤੇਲ ਕੱਢ ਕੇ ਵਿਖਾ ਸਕਦਾ ਮਗਰ ਯੂਟਿਊਬ ਦੇ ਉੱਤੇ ਜਾਨਵਰ ਜ਼ਿਬਾ ਕੀਤਾ ਜਾਵੇ ਕੋਈ ਪ੍ਰਾਈਵੇਟ ਚੈਨਲ ਉਹਦੀ ਵੇਖ ਤੋਂ ਮੈਂ ਤੁਹਾਨੂੰ ਲਾਈਵ ਵੱਢ ਕੇ ਨਹੀਂ ਦਿਖਾ ਰਿਹਾ ਮਗਰ ਅੱਲਾ ਸੱਚਾ ਜਾਣਦਾ ਹਰ ਬੰਦਾ ਜਾਣਦਾ ਜੇ ਕਿ ਸਾਡੇ ਦੀ ਚਰਬੀ ਬਿਲਕੁਲ ਪਿਓਰ ਔਰ ਇੱਕ ਨੰਬਰ ਇਹਦੇ ਦੋ ਨੰਬਰੀ ਤੇ ਮਿਲਾਵਟ ਕੋਈ ਨਹੀਂ ਹੈਗੀ ਤੇ ਨਾ ਮੈਂ ਮਿਲਾਵਟ ਕਰਨਾ ਲਓ ਜੀ ਇਹਦਾ ਤੇਲ ਜਿਹੜਾ ਬਣਦਾ ਇਹ ਵੀ ਦੇਖ ਲਓ ਤੁਸੀਂ ਇਹ ਤਿੰਨ ਚੀਜ਼ਾਂ ਕਾਪੀ ਪੈਨਸਲ ਲੈ ਕੇ ਤੇ ਲਿਖ ਲਓ ਕਦੀ ਜ਼ਿੰਦਗੀ ਦੇ ਅੰਦਰ ਯਾਦ ਕਰੋਗੇ ਕਿ ਵਾਕਈ ਹਾਫਿਜ਼ ਯਾਸੀ ਨੇ ਕੋਈ ਨੁਕਸਾ ਦੱਸਿਆ ਸੀ ਪੂਰੇ ਤੇਲ ਜਿੰਨੇ ਵੀ ਬਣਦੇ ਨੇ ਨਾ ਸਭ ਤੇਲਾਂ ਦੇ ਉੱਤੋਂ ਸਭ ਤੋਂ ਅੱਛੀ ਕੁਆਲਿਟੀ ਦਾ ਤੇਲ ਅਲਹਮਦੁਲਿਲਾ ਸੌਖਾ ਆਸਾਨ ਬਣਾਉਣਾ ਹੈ ਕੋਈ ਜ਼ਿਆਦੀਆਂ ਚੀਜ਼ਾਂ ਇਕੱਠੀਆਂ ਕਰਨ ਦੀ ਜ਼ਰੂਰਤ ਨਹੀਂ ਸਿਰਫ ਬਣਾਉਣ ਲੱਗਿਆਂ ਇਹ ਇਹਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਸ਼ਕਲ ਦੇ ਵਿੱਚ ਆ ਜਾਏਗਾ ਜਦੋਂ ਕਡੋਏ ਦਾ ਤੇਲ ਧੁੱਪ ਦੇ ਨਾਲ ਨਿਕਲੇਗਾ ਨਾ ਇਸ ਸੂਰਤ ਦੇ ਵਿੱਚ ਆ ਜਾਏਗਾ ਇਸ ਤੇਲ ਦਾ ਜਨਾਬ ਇਹਦੀ ਬੜੀ ਪਾਵਰ ਬੜੀ ਤਾਕਤ ਫਾਲਜ ਵਾਲਾ ਤਦਰੀ ਚੰਬਲ ਵਾਲਾ ਦਰਦ ਵਾਲਾ ਜ਼ੋਰ ਜ਼ੋਰ ਜਿੱਦਾਂ ਢਿੱਲਾ ਦਰਦ ਕਰਦਾ
ਬਾਜ਼ਾਂ ਆਉਂਦੀਆਂ ਨੇ ਤੇ ਤੇਲ ਦੀ ਮਾਲਿਸ਼ ਕਰੋ ਯਾਰੋ, ਖੂਨ ਜਿੱਥੇ ਜਿੱਥੇ ਰੁਕਿਆ ਪੱਠੇ ਜਿੱਥੇ ਜਿੱਥੇ ਕਮਜ਼ੋਰ ਨੇ ਤੇ ਤਾਕਤ ਫਾਲਿਜ ਫਾਲਿਜ ਵਾਲੇ ਬੰਦੇ ਵਾਸਤੇ ਇਤਨਾ ਮੁਫੀਸ ਤੇਲ ਹੈਗਾ। ਮਗਰ ਕੀ ਹੈ ਕਿ ਇਹਨੂੰ ਬਣਾ ਲੈਂਦੇ ਸਾਲ ਲੱਗਦਾ, ਟਾਈਮ ਲੱਗਦਾ ਬਹੁਤ ਜ਼ਿਆਦਾ। ਉਹਦੀ ਵਜ੍ਹਾ ਤੋਂ ਲੋਕ ਇਹਦੇ 'ਤੇ ਗੌਰ ਨਹੀਂ ਕਰਦੇ, ਬਣਾਉਂਦੇ ਨਹੀਂ। ਚੰਦ ਬੰਦਿਆਂ ਨੂੰ ਜਿਹਨਾਂ ਨੂੰ ਚੀਜ਼ ਦਾ ਪਤਾ ਹੈ ਨਾ, ਯਕੀਨ ਹੈ ਕਿ ਇਹਨੂੰ ਸਾਰੀ ਜ਼ਿੰਦਗੀ ਤੇਲ ਹੀ ਇੱਦਾਂ ਹੀ ਬਣਾਉਂਦੇ ਨੇ। ਇਹਦਾ ਤੇਲ ਬੜਾ ਅਹਿਮ ਅਤੇ ਜਿਹੜਾ ਹੋ ਗਿਆ ਪਾਣ ਦੀ ਜੜ, ਪਾਣ ਦੀ ਜੜ ਦਾ ਜਨਾਬੇ ਨਹੀਂ ਅੰਦਰ ਦੇਖੋ ਇਹਦਾ ਕੀ ਕਰਨਾ। ਪਾਣ ਦੀ ਜੜ ਨੂੰ ਅਸੀਂ ਕੀ ਕਰਦੇ, ਇਹਨੂੰ ਤੇਲ ਦੇ ਅੰਦਰ ਪਾ ਦਿੰਦੇ, ਤੇਲ ਦੇ ਅੰਦਰ ਪਾ ਕੇ ਇਹਨੂੰ ਅਸੀਂ ਸੁਕਾਉਂਦੇ, ਸੁਕਾਉਣ ਤੋਂ ਬਾਅਦ ਇਹਨੂੰ ਅਸੀਂ ਖਰਦ ਕਰ ਲੈਂਦੇ ਹਾਂ। ਅਤੇ ਉਹਦੇ ਵਿੱਚੋਂ ਦੇਖੋਗੇ ਇਹ ਪਾਊਡਰ ਨਿਕਲਦਾ, ਇਹ ਨਜ਼ਰ ਆ ਰਿਹਾ ਪਾਊਡਰ। ਸਿਰਫ ਤੁਸੀਂ ਦੋ ਤੋਂ ਤਿੰਨ ਰੱਤੀਆਂ ਪਾਊਡਰ ਇਹਦੇ ਵਿੱਚ ਪਾਉਣਾ, ਇਸ ਤੋਂ ਜ਼ਿਆਦਾ ਨਹੀਂ ਪਾਉਣਾ ਪਾਣ ਦੀ ਜੜ ਦਾ। ਇਹ ਦੇਖੋ ਪਾਣ ਦੀ ਜੜ ਦਾ ਤੁਸੀਂ ਪਾਊਡਰ ਇਹਦੇ ਵਿੱਚ ਦੋ ਤੋਂ ਤਿੰਨ ਰੱਤੀਆਂ ਸਿਰਫ ਪਾਉਣਾ। ਇਹ ਦੇਖੋ ਪਾਣ ਦੀ ਜੜ ਨਜ਼ਰ ਆਉਂਦੀ ਪਈ ਹੈ, ਇਹਦੇ ਵਿੱਚ ਤੁਸੀਂ ਪਾ ਲੈਣਾ। ਮਗਰ ਇਹਨੂੰ ਤੁਸੀਂ ਬਣਾਉਣਾ ਕਿਹਦੇ ਵਿੱਚ, ਇਹ ਜਿਹੜੇ ਸਾਂਡੇ ਨੇ ਨਾ, ਜਦੋਂ ਇਹਨਾਂ ਨੂੰ ਸਿਵਾ ਕਰ ਲਈਦਾ ਨਾ, ਸਿਵਾ ਕਰਨ ਤੋਂ ਬਾਅਦ ਇਹਨਾਂ ਦੀ ਚਰਬੀ ਬਾਹਰ ਕੱਢ ਲਈਦੀ, ਚਰਬੀ ਬਾਹਰ ਕੱਢਣ ਤੋਂ ਬਾਅਦ ਖਾਲੀ ਸਾਂਡਾ ਰਹਿ ਜਾਂਦਾ। ਤਾਂ ਕਈ ਲੋਕ ਜਿਹੜੇ ਪੁੱਛਦੇ ਸਨ, ਭਾਈ ਸਾਡੇ ਦੀ ਚਰਬੀ ਕੱਢ ਲੈਂਦੇ, ਬਾਕੀ ਸਾਂਡਾ ਸੁੱਟ ਦਿੰਦੇ ਹੋ, ਬੇਕਾਰ ਹੈ, ਜ਼ਾਇਆ ਤੁਹਾਡੇ ਵਾਸਤੇ। ਨਹੀਂ ਜ਼ਾਇਆ ਨਹੀਂ, ਉਹ ਲੋਕ ਅੱਜ ਗੌਰ ਕਰਨ ਦੇ ਇਹਨਾਂ ਦੇ ਕੋਲੋਂ ਮੈਂ ਕੀ ਕੰਮ ਲੈਂਦਾ ਜੀ। ਇਹ ਜਿਹੜਾ ਬਕਾਇਆ ਗੋਸ਼ਟ ਰਹਿ ਜਾਂਦਾ ਨਾ, ਉਸ ਗੋਸ਼ਟ ਨੂੰ ਮੈਂ ਇੱਕ ਡਰੰਮ ਲੈ ਲੈਂਦਾ, ਡਰੰਮੀ ਡਰੰਮੀ ਦੇ ਅੰਦਰ ਤਮਾਮ ਇਹਦੇ ਜਿੰਨੇ ਜਾਨਵਰ ਮੈਂ ਰੋਜ਼ਾਨਾ ਦੇ ਤੌਰ 'ਤੇ 70-80-50 ਜਾਨਵਰ ਸਿਵਾ ਕਰਨ ਤੋਂ ਬਾਅਦ ਉਹਨਾਂ ਦੇ ਜਿਹੜਾ ਗੋਸ਼ਟ ਹੁੰਦਾ ਹੈ ਉਹਨਾਂ ਨੂੰ ਮੈਂ ਇੱਕ ਡਰੰਮ ਦੇ ਅੰਦਰ ਪਾ ਦਿੰਦਾ। ਡਰੰਮ ਦੇ ਅੰਦਰ ਪਾਉਣ ਤੋਂ ਬਾਅਦ ਉਸ ਤੋਂ ਬਾਅਦ ਇਹ 3 ਕੁ ਪਾ ਜਿਹੜੀਆਂ ਨੇ ਨਾ, 1/2 ਕਿਲੋ 3 ਪਾ, ਜਿੰਨੇ ਜਾਨਵਰ ਹੋਣ ਦੇ ਮੁਤਾਬਕ। ਅਗਰ ਤੁਸੀਂ ਇੱਕ ਬੰਦੇ ਦਾ ਕੋਰਸ ਬਣਾਉਣਾ ਤਾਂ ਉਦੋਂ ਤੁਸੀਂ ਸਿਰਫ 2 ਰੱਤੀਆਂ ਜਿਹੜੀਆਂ ਨਾ, ਇਹ ਪਾਣ ਦੀ ਜੜ ਦਾ ਸੁਕਾਈਸ਼ਨ ਪਾਣੀ ਵਿੱਚ ਨੇ। ਲਓ ਜੀ, ਪਾਣ ਦੀ ਜੜ ਜਿਹੜੀ ਤੁਸੀਂ ਇਹ ਸਾਰੇ ਜਾਨਵਰ ਸਿਵਾ ਕੀਤੇ, ਉਸ ਤੋਂ ਬਾਅਦ ਇਹ ਜਿਹੜੇ ਖਾਲੀ ਚਰਬੀ ਕੱਢ ਕੇ ਤੇਲ ਬਣਾ ਲੈਣਾ। ਵਿੱਚ ਸੁੱਟਣ ਤੋਂ ਬਾਅਦ ਤੁਸੀਂ ਇਹ ਪਾਣ ਦੀ ਜੜ ਉਹਦੇ ਵਿੱਚ ਸੁੱਟ ਦੇਣੀ, ਪਾਣ ਦੀ ਜੜ ਉਹਦੇ ਵਿੱਚ ਸੁੱਟ ਦਿਓ। ਸੁੱਟਣ ਤੋਂ ਬਾਅਦ ਸਿਰਫ ਗਿਣਤੀ ਦੇ 2 ਮਹੀਨੇ 10 ਦਿਨ, 2 ਮਹੀਨੇ 10 ਦਿਨ ਤੁਸੀਂ ਉਹਦੇ ਅੰਦਰ ਰਹਿਣ ਦੇਣਾ। ਉਹਦੇ ਅੰਦਰ ਕੀ ਹੋਏਗਾ, ਕੀੜੇ ਚੱਲ ਜਾਣਗੇ, ਮੋਟੇ ਕੀੜੇ। ਜਦੋਂ ਚੱਲ ਜਾਣਗੇ ਕੀੜੇ, ਆਸਤਾ ਆਸਤਾ ਪਾਣ ਦੀ ਜੜ ਨੂੰ ਗਲਣਾ ਸ਼ੁਰੂ ਕਰ ਦੇਣਗੇ, ਕਿਉਂਕਿ ਇਹ ਵੀ ਗਲ ਜਾਏਗੀ, ਇਹ ਵੀ ਨਰਮ ਹੋ ਜਾਏਗੀ ਬਿਲਕੁਲ। ਅਤੇ ਪਾਣ ਦੀ ਜੜ ਦਾ ਪਤਾ ਜੇ, ਪਾਣ ਦੀ ਜੜ ਚ ਗਰਮ ਕਿੰਨੀ ਹੈ, ਬੜੀ ਤਾਕਤ, ਬੜੀ ਪਾਵਰ ਰੱਖਦੀ ਪਾਣ ਦੀ ਜੜ। ਉਸ ਤੋਂ ਬਾਅਦ ਸਾਡੇ ਦੇ ਅੰਦਰ ਉਹਨਾਂ ਨੇ ਬੜੀ ਤਾਕਤ ਆ ਕੀਤੀ ਸੀ, ਭਾਉਣ ਤੋਂ ਬਾਅਦ ਜਿਹੜਾ 10-10 ਘੰਟੇ ਜਿੰਦਾ ਰਹਿੰਦਾ। ਇਹਦਾ ਕੀੜੇ ਸਾਰੇ ਅਸਰ ਸਾਰਾ ਕੀੜਿਆਂ 'ਚ ਆ ਜਾਏਗਾ। ਉਹਨਾਂ ਕੀੜਿਆਂ ਨੂੰ ਕੀ ਕਰਨਾ, ਫਿਰ ਉਹਨਾਂ ਨੂੰ ਜਨਾਬੇ ਲਈ ਖਰ ਕਰ ਲੈਣਾ, ਉਹਨਾਂ ਦਾ ਤੇਲ ਵਾਲਿਆਂ ਨੂੰ ਖਰ ਕਰਦੇ ਰਹੋਗੇ ਕਰਦੇ ਰਹੋਗੇ। ਉਹ ਤਕਰੀਬਨ 10 ਤੋਂ 12 ਦਿਨ ਤੋਂ ਬਾਅਦ ਇਹਦਾ ਦੇਖੋ ਇਹ ਸ਼ਕਲ ਅਖਤਿਆਰ ਕਰੇਗਾ, ਨਜ਼ਰ ਆਉਂਦੀ ਵੀ ਯਾਰ ਫੋਟੋ ਦਾ ਦੇਖੋ, ਰਗੜਾਈ ਕਰਦੇ ਰਹੋਗੇ, ਰਗੜਾਈ ਕਰਦੇ ਰਹੋਗੇ, ਰਗੜਾਈ ਕਰਕੇ ਨਾ ਇਹ ਇਸ ਦੀ ਸੂਰਤ ਦਾ ਅਖਤਿਆਰ ਕਰ ਲੇਗਾ। ਜਦੋਂ ਇਹ ਸੂਰਤ ਵਿੱਚ ਆ ਜਾਵੇ, ਇਹਦੇ ਵਿੱਚ 2 ਕੁ ਰੱਤੀਆਂ ਉਹ ਪਾ ਦਿਓ। ਉਸ ਤੋਂ ਬਾਅਦ ਇਹ ਦੇਖੋ ਸਾਡੇ ਦਾ ਤੇਲ ਵੀ ਬਣ ਗਿਆ ਜੀ। ਇਹ ਇੱਧਰ ਦੇਖੋ, ਮੈਂ 2 ਜਾਨਵਰਾਂ ਦਾ ਤੇਲ ਜਿਵੇਂ ਕੀਤਾ, ਮੈਂ ਨਜ਼ਰ ਆਉਂਦਾ ਪਿਆ ਜੀ, ਦੇਖੋ ਲਓ ਜਨਾਬ, ਇਹ ਤੇਲ ਮੈਂ ਤੁਹਾਡੀਆਂ ਅੱਖਾਂ ਦੇ ਸਾਹਮਣੇ ਬਣਾ ਦਿੱਤਾ ਜੀ। ਇਧਰ ਦੇਖਣਾ, ਇਧਰ ਹੋਰ ਗੌਰ ਕਰਨਾ, ਇਹ ਮਸ਼ੀਨ ਹੈ। ਮਸ਼ੀਨ ਦੇ ਅੰਦਰੋਂ ਦੇਖੋ ਅਸੀਂ ਕੀ ਕਰਨ ਲੱਗੇ। ਇਹ ਦੇਖੋ ਹੈਗਾ ਪਿਓਰ ਸ਼ੇਰ ਦੀ ਚਰਬੀ ਦਾ ਆਇਲ, ਸ਼ੇਰ ਦੀ ਚਰਬੀ ਦਾ ਆਇਲ ਹੈ। ਇਧਰ ਦੇਖੋ ਇਸ ਤਰੀਕੇ ਦੇ ਨਾਲ ਅਸੀਂ ਇਹਦੇ ਅੰਦਰ ਮਸ਼ੀਨ ਦੇ ਅੰਦਰ ਪਾਵਾਂਗੇ। ਇਹ ਨਜ਼ਰ ਆਉਂਦਾ ਵੀ ਤੁਹਾਨੂੰ ਨਿਕਲਦਾ, ਇਹ ਇੰਨਾ ਕੁ ਢਿੱਲ ਅਸੀਂ ਇਹਦੇ ਅੰਦਰ ਸ਼ੇਰ ਦੀ ਚਰਬੀ ਦਾ ਪਾਵਾਂਗੇ। ਲਓ ਜੀ, ਇੰਨਾ ਕੁ ਤੇਲ ਅਸੀਂ ਸਿਰਫ ਇਹਦੇ ਵਿੱਚੋਂ ਇਹਦਾ ਪਾਵਾਂਗੇ। ਪਾਉਣ ਤੋਂ ਬਾਅਦ ਇਹ ਦੋਵੇਂ ਤੇਲ ਇੱਕ ਜਾਨ ਕਰ ਲਾਂਗੇ, ਇੱਕ ਜਾਨ ਜਿਸ ਟਾਈਮ ਦੋਵੇਂ ਤੇਲ ਹੋ ਜਾਣਗੇ। ਇਹ ਇੱਧਰ ਦੇਖਣਾ ਜ਼ਰਾ, ਅੱਜ ਤੁਹਾਨੂੰ ਬਿਲਕੁਲ ਆਸਾਨ ਤਿਲਾ ਬਣਾ ਕੇ ਦਿਖਾਉਂਦੇ ਹਾਂ। ਲਓ ਜਨਾਬ, ਇਹ ਇੱਧਰ ਦੇਖੋ, ਇਹਦੇ ਵਿੱਚ ਪਾਣਾ ਜ਼ਰੂਰੀ ਨਹੀਂ,
ਇਹ ਜਿਹੜਾ ਨਫਸ ਵਾਸਤੇ ਮਰਦਾਨਾ ਕਮਜ਼ੋਰੀ ਵਾਸਤੇ ਜਿਹੜਾ ਤੇਲ ਬਣਾਇਆ ਨਾ, ਇਹਦੇ ਅੰਦਰ ਕੋਈ ਚੀਜ਼ ਨਹੀਂ ਪਾਉਣੀ, ਇਹਦੇ ਅੰਦਰ ਸਿਰਫ ਤੁਸੀਂ ਇਹ ਚੀਜ਼ ਪਾਉਣੀ ਹੈ, ਪਾਉਣ ਦੀ ਜੜ ਦਾ ਜਿਹੜਾ ਬਰਕਤ ਬਣਾਇਆ ਇਹ ਪਾਉਣਾ ਜੇ। ਉਸ ਤੋਂ ਬਾਅਦ ਤੁਸੀਂ ਇਹਦੇ ਸਾਡੇ ਦੀ ਚਰਬੀ ਪਾਉਣੀ ਹੈ, ਸਾਡੇ ਦੀ ਚਰਬੀ ਪਾਉਣ ਤੋਂ ਬਾਅਦ ਤੁਸੀਂ ਇਹਨੂੰ ਗੁੜੋਇਆਂ ਦਾ ਜਿਹੜਾ ਤੇਲ ਕੱਢਿਆ ਥੋੜ੍ਹਾ ਜਿਹਾ ਉਹ ਤੇਲ ਪਾਉਣਾ, ਇਹ ਮਰਦਾਨਾ ਕਮਜ਼ੋਰੀ ਵਾਸਤੇ ਤੇਲ ਪਾਉਣੀਆਂ। ਹੁਣ ਤੁਹਾਨੂੰ ਇਹ ਜਿਹੜਾ ਮੈਂ ਸ਼ੇਰ ਦੀ ਚਰਬੀ ਉਹ ਜਿਹੜਾ ਗੁੜੋਇਆਂ ਦਾ ਤੁਹਾਨੂੰ ਦੱਸਿਆ ਨਾ, ਇਹ ਤੁਹਾਨੂੰ ਇੱਕ ਹੋਰ ਚੀਜ਼ ਇਹਦੇ ਵਿੱਚ ਦੱਸਣ ਲੱਗਾ ਕਿ ਇਹ ਚੁੱਕੇ ਹੋਰ ਕਿਸ ਕੰਮ 'ਤੇ ਆ ਜਾਏਗਾ। ਇਹ ਇੱਧਰ ਦੇਖੋ, ਇਹਦੀ ਮਾਲਿਸ਼ ਕਰ ਲਓ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਮਿਕਸ ਕਰ ਲਓ। ਬੇਜ਼ਰਬ ਤੇਲ ਹੈ, ਕੋਈ ਨੁਕਸਾਨ ਨਹੀਂ, ਕੋਈ ਡਰ ਨਹੀਂ। ਇਹ ਇਸ ਤਰੀਕੇ ਨਾਲ ਤੂੰ ਇਹਨੂੰ ਹੱਥਾਂ ਦੀਆਂ ਤਲੀਆਂ ਦੇ ਉੱਤੇ ਲਾਏਗਾ ਨਾ, ਤਾਂ ਤੇਰੇ ਦਿਮਾਗ ਤੱਕ ਕਸਰ ਦੇਗਾ, ਤੈਨੂੰ ਤਾਕਤ ਔਰ ਪਾਵਰ ਪੈਦਾ ਕਰੇਗਾ। ਪੈਰਾਂ ਦੇ ਤਲੀਆਂ ਦੇ ਲਾ, ਤੈਨੂੰ ਫਲਜ ਵਾਲਾ ਬੰਦਾ ਪੈਰਾਂ ਦੀਆਂ ਤਲੀਆਂ ਦੇ ਉੱਤੇ ਮਾਲਿਸ਼ ਕਰੇ ਤੇ ਪੂਰੇ ਜਿਸਮ ਦੇ ਪੱਠਿਆਂ ਨੂੰ ਤਾਕਤ ਦੇਵੇ, ਤੇ ਕੀ ਕਮਾਲ ਹੋਏਗੀ ਯਾਰ ਉਸ ਤੇਲ ਦੀ, ਹੈ। ਹੁਣ ਮੈਂ ਕਸਮਾ ਕੁਰਾਨ ਤੇ ਚੁੱਕ ਨਹੀਂ ਸਕਦਾ, ਗਲਾ ਕੱਟਾਂਗਾ ਤੇ ਖੂਨ ਹੀ ਨਿਕਲੇਗਾ। ਸੱਚਾਈ ਸੱਚਾਈ ਹੈ ਤੇ ਝੂਠ ਝੂਠ ਹੈ। ਇਨਸ਼ਾਅੱਲਾ ਤਾਲਾ ਕੋਈ ਧੋਖਾ ਤੇ ਫਰਾਡ ਤੇ ਕੋਈ ਬੇਈਮਾਨੀ ਵਾਲਾ ਕੰਮ ਨਹੀਂ। ਮੈਂ ਤੇ ਸਾਹਮਣੇ ਕਹਿੰਦਾ ਕਿ ਯਾਰ ਕਿਸੇ ਬੰਦੇ ਨੇ ਕੋਈ ਚੀਜ਼ ਭਰਵਾਉਣੀ ਹੈ ਤੇ ਮੇਰੇ ਕੋਲ ਆ ਜਾਓ, ਮੈਂ ਸਾਹਮਣੇ ਬਣਾ ਦਿੰਦਾ। ਲੈ ਮੇਰੇ ਦੀ ਵਾਲਾਂ ਦੀ ਕਰ ਪਾਕੀ, ਵਾਲਾਂ ਦੀ ਕਰ ਸਫਾਈ। ਜਿਹੜਾ ਡਿਸਪਲੇ ਇਮਾਨ ਹੈ ਤੇ ਮੂਮਨ ਦੀ ਪਹਿਚਾਣ ਹੈ। ਸਫਾਈ ਕਰਨ ਤੋਂ ਬਾਅਦ ਦੋ ਚਾਰ ਕਤਰੇ ਜੋਹਰ ਦੇ ਲੈ, ਸੁਨਤ ਵਾਲਾ ਹਿੱਸਾ ਖੜੇ ਦੀ ਪੋਲੇ ਪੋਲੇ ਕਰ ਮਾਲਿਸ਼। ਇਹ ਪੋਲੇ ਪੋਲੇ ਮਾਲਿਸ਼ ਕਿਹਨੇ ਕਰਨੀ ਹੈ? ਜਿਹਦੀ 70 ਸਾਲ, 80 ਸਾਲ, 90 ਸਾਲ, 100 ਸਾਲ ਉਮਰ ਲਈ ਉਸ ਬੰਦੇ ਵਾਸਤੇ ਤੇਲ ਬਣਾਇਆ ਜੀ, ਇਹਨੂੰ 20 ਸਾਲ, 25 ਸਾਲ, 30 ਸਾਲ ਦਾ ਬੰਦਾ ਬਿਲਕੁਲ ਨਾ ਲਾਵੇ, ਤੇ ਸਾਰੀ ਰਾਤ ਸਾਰਾ ਦਿਨ ਮੀਆਂ ਮੀਟੂ ਥੱਲੇ ਨਹੀਂ ਬਹਿਗਾ। ਇਹ ਜ਼ਿੰਦ ਰੱਖ ਲਈ ਤੇਲ ਇੰਨਾ ਪਾਵਰ ਹੋ ਰਹੀ ਨਹੀਂ, ਯਕੀਨ ਘਰ ਬਹਿ ਕੇ ਬਣਾ ਕੇ ਚੈੱਕ ਕਰ ਲਾ। ਚੀਜ਼ਾਂ ਸਿਰਫ ਤੇਲ ਨਹੀਂ, ਸਾਡੇ ਦੀ ਚਰਬੀ ਦਾ ਤੇਲ ਨਹੀਂ। ਉਸ ਤੋਂ ਬਾਅਦ ਇਹਦੇ ਅੰਦਰ ਜਨਾਬੇ ਲਈ ਇਹ ਜਿਹੜੇ ਪਾਣ ਦੀ ਜੜ, ਇਹਦਾ ਤੇਲ ਇਹਦੇ ਵਿੱਚ, ਇਹਦਾ ਜ਼ੋਰ ਕੱਢਿਆ ਹੀ। ਉਸ ਤੋਂ ਬਾਅਦ ਇਹਦੇ ਵਿੱਚ ਗੁੜੋਏ ਦਾ ਤੇਲ ਹੀ, ਖਾਰਾ 3 ਗੁੜੋਇਆ ਇਹਦੇ ਵਿੱਚੋਂ ਤੇਲ ਕਿਹੜੇ, ਤਾਂਬਾ ਹੀ ਤਾਂਬਾ ਹੈ, ਇਹਦੇ ਵਿੱਚੋਂ ਤੇਲ ਕਿਹੜੇ। ਤਿੰਨੇ ਚੀਜ਼ਾਂ ਦਾ ਤੇਲ ਮਿਕਸ ਕਰ, ਇਹਦੀ ਪੋਲੇ ਪੋਲੇ ਮਾਲਿਸ਼ ਕਰ, ਪਾਵਰ ਮਜ਼ਬੂਤੀ ਪੈਦਾ ਕਰੇ। ਵੱਡੀ ਉਮਰ, ਜਿਹੜਾ ਛੋਟੀ ਉਮਰ ਦਾ ਬੰਦਾ ਉਹ ਜਰਾ ਗੌਰ ਕਰ ਲਵੇ, ਜਿਹਦੀ 15 ਸਾਲ, 20 ਸਾਲ, 25 ਸਾਲ, 30 ਸਾਲ, ਕਿਉਂ ਕਿ ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਨਾ ਅੱਗ ਜ਼ਿਆਦਾ ਲੱਗੀ। ਛੋਟੇ ਬੱਚੇ ਕਿਉਂਕਿ ਹਰ ਚੀਜ਼ ਦੇ ਮਿਲਾਵਟ ਵਾਲੀ ਆਉਂਦੀ ਵੀ, ਹਰ ਚੀਜ਼ ਦੇ ਅੰਦਰ ਖਾਦ ਆਉਂਦੀ ਵੀ। ਜਿਨ੍ਹਾਂ ਨੇ ਬਚਪਨ ਦੇ ਵਿੱਚ ਕੱਚੀ ਉਮਰ ਦੇ ਵਿੱਚ ਨਫਸ ਨੂੰ ਛੇੜਿਆ, ਉਹਨੇ ਕਰੂਨੀ ਪੱਟੇ ਕਮਜ਼ੋਰ ਹੋ ਗਏ। ਉਮਰ ਆਉਣ ਤੋਂ ਪਹਿਲੇ ਹੀ, ਸ਼ਬਰਾਤ ਆਉਣ ਤੋਂ ਪਹਿਲੇ ਜਿਹਨੇ ਛੁਰੀਆਂ ਪਟਾਕੇ ਚਲਾ ਕੇ ਜ਼ਾਇਆ ਕਰ ਦਿੱਤਾ, ਗਲੀਆਂ ਦੇ ਵਿੱਚ, ਨਾਲੀਆਂ 'ਚ, ਗੱਡਰਾਂ ਦੇ ਵਿੱਚ ਜਿਹਨਾਂ ਨੇ ਜ਼ਾਇਆ ਕਰ ਦਿੱਤਾ, ਉਹਨਾਂ ਬੰਦਿਆਂ ਨੂੰ ਮੈਂ ਦਾਵਾ ਦਾਂਗਾ। ਨਾਲ ਤੁਹਾਨੂੰ ਗੱਲ ਦੱਸਾਂ, ਜਿਹੜੇ ਬੰਦੇ ਨੇ ਹੱਥ ਦੇ ਨਾਲ ਹੱਥ ਵਿਚਰੀ ਕੀਤੀ, ਹੱਥ ਦੇ ਨਾਲ ਜਨਾਬੇ ਦੀ ਨਸ ਨੂੰ ਛੇੜਿਆ, ਕਿਆਮਤ ਵਾਲੇ ਦਿਨ ਸੱਜੇ ਹੱਥ ਨਾਲ ਕੀਤਾ ਤਾਂ ਸੱਜੇ ਹੱਥੋਂ ਬੱਚੇ ਪੈਦਾ ਹੋਣਗੇ, ਖੱਬੇ ਨਾਲ ਕੀਤਾ ਤਾਂ ਖੱਬੇ ਹੱਥੋਂ ਬੱਚੇ ਪੈਦਾ ਹੋਣਗੇ। ਤੋਬਾ ਕਰ ਲਓ, ਸਾਰੀ ਜ਼ਿੰਦਗੀ ਗੁਨਾਹ ਨਾ ਕਰਿਆ ਕਰੋ। ਦੇਖੋ ਸ਼ਰਮ, ਕੋਈ ਸ਼ਰਮ ਨਹੀਂ ਦੇ, ਨਾ ਉੱਚੇ ਕੱਦ ਦਾ, ਨਾ ਮਰਦ ਦੇ, ਨਾ ਚੌੜੀ ਛੱਤ ਦੇ, ਨਾ ਮਰਦ ਦੇ। ਜਿਸ ਮਰਦ ਆਦਮੀ ਦੇ ਨਾਲ, ਜਿਸ ਬੰਦੇ ਦੇ ਨਾਲ ਪੁਰਸਾ ਲਾਣਾ ਹੋਵੇ, ਅੱਲਾ ਜਾਣਦਾ ਲੋਕ ਨੂੰ ਨਹੀਂ ਜੇ ਮਰਦੇ, ਉਹਨੂੰ ਲੋਕ ਉਂਗਲਾਂ ਦੇ ਦੇ ਕੇ ਮਾਰਦੇ, ਕਿਸੇ ਮਾਸ਼ਰ 'ਚ ਖਲੋਣ ਦੇ ਕਾਬਲ ਨਹੀਂ ਲੈਂਦਾ, ਨਾ ਰਿਸ਼ਤੇਦਾਰਾਂ ਦੇ ਵਿੱਚ ਖਲੋਣ ਦੇ ਕਾਬਲ ਨਹੀਂ ਲੈਂਦਾ। ਇਹਦਾ ਇਲਾਜ ਕਰਿਆ ਕਰੋ। ਅੱਲਾ ਦੀ ਜ਼ਾਤ ਪਾਕ ਨੇ ਨੁਕਸਾਨ ਦੇ ਨਾਲ ਮਰਦ ਦੇ ਨਾਲ ਲਾਇਆ, ਮਰਨ ਦੀ ਸ਼ਾਨ ਜੇ ਬੜੀ ਵੱਡੀ ਹੈ। ਅੱਡੜੀਆਂ ਵੱਡੀਆਂ ਮੁੱਚਾਂ ਕਰ ਲੈ, 10 ਲੱਖ ਰੁਪਇਆ ਸ਼ਾਦੀ ਦੇ ਲਾ ਲੈ, ਰਾਤ ਨੂੰ ਮੀਆਂ ਮਿੱਟੂ ਸਿਰ ਨਾ ਚੁੱਕੇ ਤੇ 10 ਲੱਖ ਦੀ ਮਾਂ ਦੀ ਐਸੀ ਦੀ ਤਰਜੀ ਹੋ ਜਾਂਦੀ ਤੇ। ਗੱਲਾਂ ਤੇ ਗੌਰ ਕਰਿਆ ਕਰੋ, ਸ਼ਰਮ ਸ਼ਰਮ ਕੋਲ ਨਹੀਂ। ਬੜੇ ਬੰਦੇ ਕਮੈਂਟ ਕਰਦੇ, ਹਾਫਜ਼ ਸਾਹਿਬ, ਮੌਲਵੀ ਸਾਹਿਬ ਗੱਲਾਂ ਕਿਹੋ ਜਿਹੀਆਂ ਕਰਦੇ ਤੇ, ਗੱਲਾਂ ਤੇ ਦੇਖੋ, ਸ਼ਰਮ ਕੋਈ ਸ਼ਰਮ ਨਹੀਂ ਤੇ ਮਸਲੇ 'ਚ ਕੋਈ ਹਜ਼ਾਰ ਨਹੀਂ। ਇਹਦੇ ਨਾਲ ਹੀ ਸਾਰੀਆਂ ਬਹਾਰਾਂ ਨੇ। ਔਰ ਉਸ ਤੋਂ ਬਾਅਦ ਦੂਸਰਾ ਨੁਕਸਾ ਸੁਣ ਲਓ ਤੇ ਮੈਂ ਜਨਾਬ ਨੂੰ ਸਲਾਮ ਕਰਾਂਗਾ। ਸਿਰਫ 2 ਗੱਲਾਂ ਮੇਰੀਆਂ ਹੋਰ ਨੇ ਸੁਣ ਲੈਣੀਆਂ, ਇਹ ਜਨਾਬੇ ਲਈ ਤੇਲ, ਔਰ ਉਸ ਤੋਂ ਬਾਅਦ ਇਹ ਤੇਲ। ਇਹ ਦੋਵੇਂ ਤੇਲ ਤੁਸੀਂ ਇੱਕ ਤੋਲਾ ਤੁਸੀਂ ਇਹ ਪਾ ਲੈਣਾ, ਤਕਰੀਬਨ ਅੱਧਾ ਤੋਲਾ ਇਹ ਤੁਸੀਂ ਪਾ ਲੈਣਾ, ਤੇ ਤੋਲੇ ਤੋਂ ਵੀ ਥੋੜ੍ਹਾ ਹੋਵੇ। ਸ਼ੇਰ ਦੀ ਜਿਹੜੀ ਚਰਬੀ ਹੁੰਦੀ ਨਾ, ਇਹਦੇ ਵਿੱਚ ਚਿਕਨਾਈ ਬਹੁਤ ਜ਼ਿਆਦਾ ਹੁੰਦੀ ਹੈ, ਚਿਕਨਾਈ ਜ਼ਿਆਦਾ ਹੁੰਦੀ ਹੈ। ਇਹ ਇਸ ਤੇਲ ਨੂੰ ਸਲੋ ਕਰੇਗੀ, ਇਹਦਾ ਤੋੜ ਹੈ। ਇਹ ਤੇਲ ਜਿਹੜਾ ਪਾਵਰ ਬੋਲਣ ਨੇ ਥੋੜ੍ਹਾ, ਇਹਦਾ ਤੋੜ ਹੈ। ਇਹਦੇ ਵਿੱਚ ਅਗਰ ਇਹ ਚਰਬੀ ਪਾਈ ਜਾਏਗੀ ਤੇ ਇਹਦੀ ਜਿਹੜੀ ਇਹਦੀ ਮਨਿਆਦ ਹੈ, ਜਿਹੜੀ ਇਹਦੀ ਪਾਵਰ ਹੈ, ਉਹਨੂੰ ਥੋੜ੍ਹੀ ਜਿਹੀ ਸਲੋ ਕਰੇਗੀ। ਸਲੋ ਕਰਨ ਤੋਂ ਬਾਅਦ ਇਹ ਜਿਹੜਾ ਤੇਲ ਬਣ ਗਿਆ ਨਾ, ਇੱਧਰ ਦੇਖੋ, ਇਹ ਗੌਰ ਕਰਨਾ, ਇਹ ਤੇਲ ਬਣਿਆ। ਇਹ ਮਸ਼ੀਨ ਦੇ ਅੰਦਰੋਂ ਅਸੀਂ ਕੱਢਿਆ, ਜਿਹੜਾ ਨਜ਼ਰ ਆਉਂਦਾ ਫਿਰ, ਤੇ ਮਸ਼ੀਨ ਦੇ ਅੰਦਰੋਂ ਅਸੀਂ ਇਸ ਪਰੋਂ ਕੱਢਿਆ ਤਾਂ ਕਿ ਜ਼ਰਾ ਇੱਕ ਜਾਨ ਹੋ ਜਾਵੇ। ਇੱਧਰ ਦੇਖੋ, ਇਸ ਮਸ਼ੀਨ ਦੇ ਅੰਦਰ ਹੀਟਰ ਲੱਗਾ ਜਨਾਬ। ਕਈ ਲੋਕ ਸੋਚਦੇ ਹੋਣਗੇ ਕਿ ਯਾਰ ਇਹਦੇ ਅੰਦਰ ਤੇਲ ਪਾਉਣ ਦੀ ਜ਼ਰੂਰਤ ਕਿਹੜੀ ਸੀ। ਬਾਬਾ ਜੀ ਦੇਖੋ, ਇਹਦੇ ਅੰਦਰ ਤੇਲ ਪਾਉਣ ਦੀ ਜ਼ਰੂਰਤ ਇਹ ਸੀ ਕਿ ਇਹਦੇ ਅੰਦਰ ਲੱਗਾ ਹੀਟਰ। ਇਹਦੇ ਅੰਦਰ ਦੋਵੇਂ ਤੇਲ ਮਿਕਸ ਕਰਕੇ ਪਾਵਾਂਗੇ, ਸ਼ੇਰ ਦੀ ਚਰਬੀ ਜੰਮ ਜਾਂਦੀ ਹੈ। ਸ਼ੇਰ ਦੀ ਚਰਬੀ ਦੇ ਦੋਵੇਂ ਤੇਲ ਮਿਕਸ ਕਰਕੇ ਪਾਏ ਨੇ, ਜ਼ਰਾ ਇੱਕ ਜਾਨ ਹੋ ਜਾਣਗੇ, ਥੋੜ੍ਹੀ ਜਿਹੀ ਹੀਟ ਮਿਲੇਗੀ, ਜ਼ਰਾ ਮਿਕਸ ਅੱਛੇ ਤਰੀਕੇ ਨਾਲ ਹੋ ਜਾਣਗੇ। ਉਸ ਤੋਂ ਬਾਅਦ ਇਹ ਇੱਧਰ ਦੇਖੋ,
ਇਹ ਤੇਲ ਬਣ ਗਿਆ। ਇਹ ਤੇਲ ਜਿਹੜਾ 20 ਸਾਲ 25 ਸਾਲ 30 ਸਾਲ ਦੀ ਉਮਰ ਦਾ ਬੰਦਾ ਹੈ ਨਾ, ਉਹ ਤੇਲ ਦੀ ਮਾਲਿਸ਼ ਕਰੇ। ਇਹ ਜਿਹੜਾ ਜ਼ੋਰ ਜ਼ੋਰ ਦਰਦ ਕਰਦਾ ਲੱਕ ਤੇ ਕਮਰ ਤੇ ਗੋਡੇ ਤੇ, ਮਾਂ ਬਾਪ ਬੁੱਢਾ ਹੈ ਉਹਦੇ ਗੋਡਿਆਂ ਦਰਦ, ਉੱਥੇ ਮਾਲਿਸ਼ ਕਰੋ। ਮਾਲਿਸ਼ ਨਹੀਂ ਸਾਰਾ ਮਫੀਦ ਦੇ ਨਸੋ ਵਾਸਤੇ ਦੇ ਕਮਜ਼ੋਰੀ ਵਾਲੇ, ਇਸ ਤਰੀਕੇ ਨਾਲ ਇਹਦੀ ਮਾਲਿਸ਼ ਕਰ ਦਿਓ। ਇਹ ਇਸ ਤਰੀਕੇ ਨਾਲ ਪੋਲੇ ਪੋਲੇ ਦੀ ਮਾਲਿਸ਼ ਕਰੋ, ਇਹਦੀਆਂ ਰਗਾਂ ਪੱਟੇ ਖੋਲੇ, ਬੇਪਲਾ ਸਖਤੀ ਪੈਦਾ ਕਰੇ, ਮਜ਼ਬੂਤੀ ਪੈਦਾ ਕਰੇ, ਨਸ ਦੇ ਅੰਦਰ ਢਿੱਲਾਪਣ ਖਤਮ ਕਰੇ, ਜਾਓ ਇਹਦੀ ਨਸ ਦੀ ਲੰਬਾਈ ਮੋਟਾਈ ਪੂਰੀ ਕਰੇ, ਤੇ ਜਾਓ ਫਿਰ ਜਾ ਕੇ ਕਰਨਾ। ਜਿਹੜੇ ਛੋਟੇ ਛੋਟੇ ਬੱਚੇ ਜਿਹੜੇ ਛੋਲੀਆਂ ਪਟਾਕੇ ਚਲਾਉਣੇ ਸ਼ੁਰੂ ਹੋ ਗਏ ਨੇ ਨਾ, ਇਹਨਾਂ ਤੋਂ ਜ਼ਰਾ ਪਰਹੇਜ਼ ਕਰੋ। ਲਾਮਾ ਇਕਬਾਲ ਦਾ ਸ਼ੇਰ ਹੈ, ਬਚਪਨ ਮੇਂ ਹਮ ਨਾ ਸਮਝੇ ਇਸ ਕਾਇਆ ਕੀ ਕਦਰਦਾਨੀ, ਅਬ ਸਮਝੇ ਤੋ ਕਿਆ ਸਮਝੇ ਜਬ ਢਲ ਗਈ ਜਵਾਨੀ, ਕਿਸ ਕਾਮ ਕਾ ਹੈ ਵੋ ਦਰਿਆ ਜਿਸ ਮੇਂ ਨਹੀਂ ਰੂਹਾਨੀ, ਜਬ ਜੋਸ਼ ਹੀ ਨਾ ਰਹਾ ਤੋ ਕਿਸ ਕਾਮ ਕੀ ਹੈ ਜਵਾਨੀ। ਜਾਓ ਜਿਹੜੇ ਬਾਜ ਤੁਹਾਨੂੰ ਤੇਲ ਬਣਾ ਕੇ ਦੱਸਦੇ ਨੇ, ਘਰ ਬਣਾ ਲਓ, ਮੇਰੇ ਕੋਲ ਨਹੀਂ ਮੰਗਵਾਉਣਾ ਚਾਹੁੰਦੇ, ਘਰ ਬਣਾ ਲਓ, ਕਿਤੇ ਮਰਜ਼ੀ ਬਣਾ ਲਓ, ਮਗਰ ਮੇਰੇ ਕੋਲ ਫੋਨ ਕਰਕੇ ਤੁਸੀਂ ਪੁੱਛ ਵੀ ਸਕਦੇ ਹੋ। ਅਗਰ ਸਮਝ ਨਾ ਹੀ ਹੋਵੇ, ਜਿਹੜੀ ਗੱਲ ਰਹਿ ਗਈ ਹੋਵੇ, ਜਿਹੜੀ ਮੈਂ ਆਪਣੇ ਭਰਾਵਾਂ ਲਾਗੇ ਸ਼ੇਅਰ ਨਹੀਂ ਕਰ ਸਕਦਾ, ਮੈਨੂੰ ਜ਼ਰੂਰ ਥੱਲੇ ਸਕਰੀਨ 'ਤੇ ਮੇਰੇ ਨੰਬਰ ਦੋਨੇ ਮੌਜੂਦ ਨੇ, 0318100 ਪੂਰਾ 53, 0300 ਪੂਰਾ 85 75 373, ਮੇਰੀ ਸਕਰੀਨ 'ਤੇ ਦੋਨੇ ਨੰਬਰ ਮੌਜੂਦ ਜੇ, ਵਟਸਐਪ ਵੀ ਬਣਿਆ ਜੇ। ਇਸ ਤੋਂ ਇਲਾਵਾ ਕੋਈ ਨੰਬਰ ਹੋਵੇ ਤਾਂ ਉਹਦਾ ਕੋਈ ਮੈਂ ਜ਼ਿੰਮੇਦਾਰ ਨਹੀਂ, ਕਿਉਂਕਿ ਅਕਸਰ ਲੋਕ ਮੇਰੀ ਵੀਡੀਓ ਚੁੱਕ ਕੇ ਨੰਬਰ ਥੱਲੇ ਆਪਣੇ ਚਲਾਉਂਦੇ ਪਏ ਨੇ। ਇਹਨਾਂ ਦੋਨਾਂ ਨੰਬਰਾਂ ਤੋਂ ਇਲਾਵਾ ਕੋਈ ਨੰਬਰ ਹੋਵੇ ਉਹਦੇ ਕੋਈ ਮਾਮਲਾ ਤੁਹਾਡੇ ਤੋਂ ਤਾਂ ਮੈਂ ਜ਼ਿੰਮੇਦਾਰ ਨਹੀਂ, ਇਹਨਾਂ ਦੋਨਾਂ ਨੰਬਰਾਂ 'ਤੇ ਕੋਈ ਮਸਲਾ ਮਸਾਇਲ ਹੋਵੇ ਮੈਂ ਜ਼ਿੰਮੇਦਾਰ ਹਾਂ। ਸ਼ਾਦਰਾ ਮੋੜ ਲਾਹੌਰ ਮੈਟਰੋ ਸਟੇਸ਼ਨ ਦੇ ਬਿਲਕੁਲ ਸਾਹਮਣੇ ਮੇਰੀ ਦੁਕਾਨ 'ਤੇ, ਮੇਰੀ ਦੁਕਾਨ 'ਤੇ ਆਉਣਾ ਚਾਹੋ ਜੀ ਬਿਸਮਿਲ੍ਲਾ ਵੈਲਕਮ। ਕੋਈ ਬੰਦਾ ਕੋਈ ਸਵਾਲ ਕੋਈ ਜਵਾਬ ਪੁੱਛਣਾ ਚਾਹੇ ਮੈਨੂੰ ਫੋਨ ਵੀ ਕਰ ਸਕਦਾ ਹੈ, ਮੈਨੂੰ ਮਿਲਣਾ ਚਾਹੇ ਤਾਂ ਮੈਂ ਦੁਕਾਨ 'ਤੇ ਮੌਜੂਦ ਹੋਣਾ ਵਾ। ਅਲਹਮਦੁਲਿਲਾ ਕਿਸੇ ਚੀਜ਼ ਦਾ ਕੋਈ ਤੇਲ ਕੋਈ ਦਵਾਈ ਕੋਈ ਬਣਾਉਣਾ ਚਾਹੇ ਲਾਈਵ ਕੋਲ ਬਹਿ ਕੇ ਇਨਸ਼ਾਅੱਲਾ ਤਾਲਾ ਵੀ ਅਸੀਂ ਬਣਾ ਕੇ ਦੇਣ ਨੂੰ ਤਿਆਰ ਹਾਂ। ਅਤੇ ਆ ਬੰਦਾ ਵਾਰ ਵਾਰ ਮੈਨੂੰ ਬਾਤ ਕਰਕੇ ਪੁੱਛੀ ਜਾਂਦਾ ਕਿ ਭਾਈ ਤੇਲ ਨੂੰ ਲਾਣਾ ਕਹਿੰਦੇ। ਦੇਖੋ ਜਿਨ੍ਹਾਂ ਨੇ ਤੇ ਲੈਣੀ ਹੋਵੇ ਉਹ ਤੇਲ ਨੂੰ ਅੱਗੇ ਲਾ ਲੈਣ, ਤੇ ਜਿਨ੍ਹਾਂ ਨੇ ਦੇਣੀ ਹੋਵੇ ਉਹ ਪਿੱਛੇ ਲਾ ਲੈਣ, ਬਸ ਇਹਦਾ ਇਹ ਜਵਾਬ ਮੈਂ ਤਾਂ ਦਿਆਂਗਾ। ਕਿਉਂ? ਕਿਉਂਕਿ ਗੱਲਾਂ ਨੇ ਸਾਨੂੰ ਬੜੀਆਂ ਆਉਂਦੀਆਂ ਨੇ, ਮਗਰ ਗੱਲ ਇਹ ਕਿ ਬਾਬਾ ਜੀ ਸੱਚਾਈ ਇਹ ਹੀ, ਇੱਕ ਵਾਰੀ ਸੁਣ ਲਓ, ਸੁਨਤ ਦਾ ਹਿੱਸਾ ਛੱਡੋ ਜੀ, ਪੋਲੇ ਪੋਲੇ ਮਾਲਿਸ਼ ਕਰ ਲਓ। ਤੇ ਜਿਹਨੂੰ ਫਿਰ ਵੀ ਸਮਝ ਨਾ ਆਵੇ, ਫਿਰ ਉਹ ਦੇਣ ਲੱਗਿਆ ਪਿੱਛੇ ਲਾ ਲਵੇ, ਲੈਣ ਲੱਗਿਆ ਅੱਗੇ ਲਾ ਲਵੇ, ਇਹ ਸਵਾਲ ਨਹੀਂ। ਅਸਲਾਮ ਵਾਲੇ।